तो चलिए शुरू करते हैं। अस्सलाम वालेकुम, की हाल ने? ठीक हो? अच्छा यार, अज का प्रोग्राम है, अज का व्लॉग है कि ही चले हैं लाहौर एक काम अभी मजा आएगा ना भिड़ो। लाहौर तो लग गई एक मरीज के उत्थे वो एक रात की गल आ। वेरी डेंजरस। उत्थे चले हैं, वो भी तुहानू इंशाअल्लाह ताला बाहर जरूर दसांगे। बाकी अल्लाह खैर करे, तैयार हो गए हैं, 1-1.5 बजे टाइम हो गया, हम पढ़ांगे जुमा पढ़ के फिर ही मतलब कि लाहौर निकलांगे। सफ़र सारा शेयर करांगे, अल्लाह खैर करे। बाकी ਜਿਹੜੇ ਕੰਮ ਲਈ ਚੱਲਨੇ ਆ ਉਹ ਇੱਕ ਕਹਿ ਲਓ ਕਿ ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਲਈ, ਮੇਰੇ ਘਰਦਿਆਂ ਲਈ ਵੀ, ਸਾਰਿਆਂ ਲਈ। ਓ ਮਾਈ ਗॉड ਵਾਓ। ਬਾਕੀ ਅੱਲਾ ਖੈਰ ਕਰੇ, ਤੁਹਾਨੂੰ ਮਿਲਦੇ ਆ। ਗੱਲਾਂ ਯਾਦ ਆ ਪਰਫਿਊਮ ਤੋਂ ਰਹਿ ਗਏ ਚਲੋ। ये बड़ी अच्छी बात कही आप। परफ्यूम ला गए 2,000 years later. तौबा तौबा तौबा, थारा मूड खराब। समान चुकिए तो चलिए फिर तैयारी है जल्दी जल्दी जमा पाना। लो जी मैं घर के बाहर आ खलो गया वा, ਉਹਦਾ इंतजार कर रहा किते आ जान तो फिर चलिए। 2,000 years later. इस तो आज अपने दोस्त खड़े ने। आओ। हाँ जी राणा साहब सुनाओ। ਇਹਨੂੰ ਪਛਾਣਦੇ ਹੋ? हाँ जी हाँ जी, क्यों नहीं पहचानते? ਇਹ ਦੁਕਾਨ ਦਾ ਮਾਲਕ। ਹਾਂ ਜੀ ਮਾਈ ਰਿਆਜ਼ ਭਾਈ ਕੀ ਹਾਲ ਨੇ? ਚੀਮਾ ਸਾਹਿਬ ਦੇ ਵੱਡਾ ਭਰਾ ਨੇ ਉਹਨਾਂ ਦੇ। ਵੇਖੋ ਨਾ ਕਿੰਨੇ ਪਿਆਰੇ ਨੇ ਇਹਨਾਂ ਨਕਸ਼ੇ ਨਾਲ ਦੇ। ਇੱਕ ਸਾਡਾ ਦੋਸਤ ਆ ਰਿਹਾ ਜੀ, ਉਹ ਗਲੀ ਚ ਆਏਗਾ, ਹਲੇ ਤੱਕ ਆ ਨਹੀਂ ਰਿਹਾ। ਮੈਨੂੰ ਤਾਂ ਨਹੀਂ ਜਾਣਦੇ ਹੀ ਹੋ। नहीं राणा एजाज का छोटा भाई राणा विकास। कुछ पूछा मैंने कुछ। ਅੱਜ ਜੀ ਇਸ ਸ਼ਖਸ ਨੇ ਸਾਨੂੰ ਪੂਰਾ ਅੱਧਾ ਘੰਟਾ 45 ਮਿੰਟ ਵੇਟ ਕਰਾਇਆ ਜੇ। ਬੁੱਢੀਆਂ ਨਹੀਂ ਤਿਆਰ ਹੁੰਦੀਆਂ ਜਾਂ ਯਾਰ ਤਿਆਰ ਹੁੰਦੇ ਨੇ ਹਲੇ। यही नहीं, अभी और सुनिए। ਵੀ ਉਹ ਦੇਖੋ ਮੁੜ ਗਿਆ ਜੇ ਕਿਤੇ, ਬੰਦੇ ਦੇ ਪਿੱਛੇ ਲੁਕ ਗਿਆ ਸੀ। ਇਹ ਜੀ ਇਹ ਸਾਡਾ ਨਾ ਰਾਈਂ ਦੋਸਤ ਆ। ਅੱਛਾ ਵਾਹ, ਬਸ ਇਹਦੀਆਂ ਹਰਕਤਾਂ ਨਹੀਂ ਅੱਛੀਆਂ। एकदम इन्होंने वक्त बदल दिया, जज्बात बदल दिए। ਹਾਂਜੀ ਜੀ ਤੇਲ ਪਵਾ ਲਿਆ ਸੀ ਤੇ ਉਹ ਨਹੀਂ ਜਾ ਰਹੇ ਆ। ਕਾਂਟਾ ਗੱਡੀ ਚਲਾ ਰਿਹਾ ਵਾ ਅੱਛਾ ਜੀ। ਇਸ ਰੋਡ ਤੇ ਹੀ ਸੌਦੇ ਆ, ਜਾਣਾ ਕਾਰ ਤੇ ਆ, ਅਸੀਂ ਆਣਾ ਅਖਬਾਰ। मार साले का खोपड़ी तोड़ साले। ਲੈਂਡ ਹਸਪਤਾਲ ਪਹੁੰਚ ਗਏ ਉਹ ਰਾਤ ਟਾਈਮ। ਕਮੈਂਟਰੀ ਹੈ ਮੀਆਂ ਬਾਰਗੀਲ ਕਰ ਰਹੇ ਜਾ ਰਹੇ ਆ ਇੱਕ ਜਗ੍ਹਾ, ਪਰ ਸਰਪ੍ਰਾਈਜ਼ ਆ, ਦੱਸਣਾ ਨਹੀਂ। ਐਕਸਰਸਾਈਜ਼ ਨਹੀਂ ਆਇਆ। ਬੰਦੇ ਨੇ ਸਾਡੇ ਅਜ਼ੀਜ਼, ਉਹਨਾਂ ਨੇ ਕਬਜ਼ਾ ਕੀਤਾ ਹੋਇਆ ਜ਼ਮੀਨ ਤੇ। ਅੱਛਾ ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ। ਉਹਦਾ ਗੱਡੀ ਵਿੱਚ ਬੈਠੇ ਨਾਲ ਯਾਰ ਬੇਲੀ ਖਾ ਛੇਤੀ ਕਿਤੇ ਹੁਣ ਮੋੜੇ ਆਣ ਦੀ ਨਹੀਂ ਆ ਕਿਤੇ ਤਰਨ ਫੇਲ ਯਾਰ ਹਰ ਜਗ੍ਹਾ ਪਾਸ। वाह क्या एक्टिंग कर रहा है। ਝੂਟੇ ਮੈਨੂੰ ਗਾ ਲੈਣ ਦੇ, ਗੱਡੀ ਸ਼ਿਮਲੇ ਦੇ ਰਾਹ ਵੱਲ ਪਾ ਲੈਣ ਦੇ, ਟੰਗੇ ਖੂਦੇ ਵਿੱਚ ਮੈਨੂੰ ਜਾ ਲੈਣ ਦੇ, ਸੰਗ ਨਹੀਂ ਕੋਈ ਤੇਰਾ ਕੋਈ ਪਰਦਾ, ਇੱਕੋ ਜ਼ਿੰਦਗੀ। 2,000 years later. ਯਾਰ ਆ ਨਾ ਸ਼ੇਖੂਪੁਰੇ ਪਹੁੰਚ ਗਏ, ਸ਼ੇਖੂਪੁਰੇ ਦੇ ਅੱਗੇ ਆ, ਇੱਥੋਂ ਸਮਾਨ ਲਿਆ ਵਾ। आप दो ना ਉਹ ਦੋਸਤ ਖੜੇ ਨੇ ਉਸਤਾਦ ਜੀ, ਉਹ ਦੋਸਤ ਆਪਣੇ ਨੂੰ ਇੱਕ ਨੂੰ ਕਿਹਾ ਵਾ ਇੱਥੋਂ ਸਮਾਨ ਆ ਕੇ ਲੈ, ਠੀਕ ਆ। ਉਹ ਆਂਦਾ ਇੱਥੋਂ ਮਹਿੰਗਾ ਲੱਭਣਾ ਵਾ, ਉਹ ਵੇਖੋ ਕਿੱਥੋਂ ਲੈਣ ਚਲੇ ਗਿਆ ਵਾ। तो क्या नाचो में
ਇੱਥੋਂ ਲਾਂਬਾ ਜਾਣਾ ਨਹੀਂ। ਉਹਨੇ ਕੀ ਹਰਕਤ ਕੀਤੀ ਆ? ਉਹ ਉੱਥੋਂ ਸਮਾਨ ਲੈਣ ਚਲੇ ਗਿਆ ਸੀ, ਇੱਥੋਂ ਨਹੀਂ ਉਹਨੇ ਲਿਆ, ਉਹ ਉੱਥੋਂ ਲੈਣ ਚਲੇ ਗਿਆ ਵਾ ਤੇ ਉਹ ਗੈਪ ਹੀ ਹੋ ਜਾਂਦਾ ਵਾ ਯਾਰ, ਪਤਾ ਨਹੀਂ ਕਿੱਥੇ ਚੱਲੇਗਾ ਲੈਣ। ये बड़ी अच्छी बात कही आप। ਇੱਕ ਰਾਈ ਸਫ਼ਰ 'ਚ ਹੋਣਾ ਜ਼ਰੂਰੀ ਹੈ ਸਾਜ, ਫਾਇਦਾ ਕਰਾਉਂਦਾ ਵਾ। ਤੂੰ ਦੱਸ ਨਾ, ਤੂੰ ਪਹਿਲੇ ਅੱਧਾ ਘੰਟਾ ਕਹਿੰਦੇ ਆ 34 ਮਿੰਟ ਆ, ਹਜੇ ਵੀ 34 ਮਿੰਟ ਫੇਰ ਮੈਨੂੰ ਸੀ ਕਿ ਜਿਹੜੇ ਤੁਸੀਂ ਵਾਸ਼ਰੂਮ ਹੋ ਨਾ ਕਰਨ ਆਏ ਉੱਥੇ ਜਾ ਕੇ ਕਰੋ, ਮਿੰਟ ਬਾਅਦ ਸਟੇ ਅੱਛੀ ਗੱਲ ਨਹੀਂ ਹੈ। ਸਾਜ ਜੀ ਅੱਜ ਦਾ ਵਲੋਗ ਹੈ ਨਾ ਜਿਹੜਾ, ਅੱਗੇ ਹੋ ਕੇ ਵੇਖ ਜਰਾ, ਮੇਰੀ ਵੀਡੀਓ ਸਹੀ ਆ ਰਹੀ ਵੇਖੀ ਜਰਾ। ਠੀਕ ਆ ਹੈ तोबा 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 थारा मूड खराब कर दिया। ਬਹੁਤ ਪਿਆਰਾ ਆ ਰਿਹਾ। ਇਹ ਸੇਠ ਸਾਹਿਬ ਨੇ ਇੰਨੇ ਸਾਡੇ ਸਾਹ ਇੰਨੇ ਕੁ ਸਕਾਏ ਨੇ ਕਿ ਤੁਹਾਨੂੰ ਦੱਸ ਨਹੀਂ ਸਕਦੇ। ਇੰਨੇ ਨਹੀਂ ਹੈ ਨਾ ਨਾਲ ਹਲਕੀ ਹਲਕੀ ਬਣਾਈ ਹੈ ਇਹਨੇ ਨਾ, ਬਾਸਤਾ ਜੀ ਬਹੁਤ ਕਾਂਟਾ ਡਰਾਈਵਰੀ ਕੀਤੀ ਹੈ। वेरी डेंजरस। ਓਏ ਇੱਥੋਂ ਕਿਉਂ ਨਹੀਂ ਲਈ? ਇੱਥੋਂ ਕਿਉਂ ਨਹੀਂ? ਜਿਹੜਾ Turn right, then turn left. ਇੱਥੇ 1500 ਦਾ ਲੱਗਣਾ ਹੈ। ਅੱਛਾ ਐਸ ਕਰਕੇ ਇੱਥੋਂ ਹੀ ਲਈ। ਤੁਸੀਂ ਕਿਹੜਾ ਪੈਸੇ ਦਿੱਤੇ ਭੱਲੇ ਨੂੰ ਲੈ ਕੇ ਆਏ? ਯਾਰ ਫਿਰ ਵੀ ਤੂੰ ਤੈਨੂੰ ਪੈਸੇ ਦੇਣੇ, ਤੂੰ ਇੱਥੋਂ ਲੈਣਾ ਸੀ। ਅਸੀਂ ਐਸ ਕਰਕੇ ਤੈਨੂੰ ਪੈਸੇ ਨਹੀਂ ਦਿੱਤੇ ਕਿ ਯਾਰ ਤੂੰ ਤੈਨੂੰ ਮੈਂ ਦੇਣਾ ਤਾਂ ਨਹੀਂ ਕੁਛ। अच्छा आई मरीद के ना माल हो मरीद के। 200 रुपए दे और 50 रुपए काट ओवर एक्टिंग। मियां बारिक रील। ਅਸੀਂ ਮਰੀਜ਼ ਕੇ ਨਹੀਂ, ਅਸੀਂ डिफेंस कर रहे हैं इस टाइम। अच्छा यार रोड केड़ा ड्राइवर साहब वाला ਡਰਾਈਵਰ ओह ओ उधर दी मच्छी वाले सोना ਇਹ ਲਾਹੌਰ ਰੋਡ ਆ। लो रोड आ किधर नु जांदा वा? ਇਹ ਕਿਤੇ ਨੂੰ ਨਹੀਂ ਜਾਂਦਾ, ਗੱਡੀਆਂ ਜਾਂਦੀਆਂ ਵਾ, लोग आंदे जांदे आ। ਲੋਕ ਆਉਂਦੇ ਜਾਂਦੇ, ਇਹ ਰੋਡ ਕਿਤੇ ਨਹੀਂ ਜਾਂਦਾ। ਚਲੋ ਜੀ ਸਾਨੂੰ ਇੱਥੇ ਕੰਮ ਆ, ਇੱਥੋਂ ਕੰਮ ਕਰਕੇ ਜਿਹੜਾ ਤੁਹਾਨੂੰ ਪਤਾ ਸਰਪ੍ਰਾਈਜ਼ ਆ। ਕੀ ਸਰਪ੍ਰਾਈਜ਼ ਆ? ਕੀ ਆ? ਕਿੱਦਣ ਆਏ? ਖਰੀਦਣ ਆਏ। ਕੀ ਬਾਤ ਹੈ, ਸਰਪ੍ਰਾਈਜ਼ ਹੀ ਲੈ ਲਿਆ ਵਾ। मैं नहीं दिखाऊंगा। ਜਾ ਰਹੇ ਹਾਂ ਖਾਣਾ ਖਾਣ, ਇਹ ਜਾ ਰਹੇ ਨੇ ਅੱਗੇ ਲੱਗ ਕੇ। ਬਾਰਕ ਨੂੰ ਉਸਤਾਦ ਜੀ ਬਹੁਤ ਜ਼ਿਆਦਾ ਭਾਈ ਜਿਹੜੇ ਚਾਦਰ ਵਾਲੇ ਨੇ, ਇਹਨਾਂ ਕੋਲ ਮਾਲ ਖਰੀਦਣ ਆਏ ਆ ਤੇ ਬਾਕੀ ਅੱਲਾ ਖੈਰ ਕਰੇ ਖਾਣਾ ਖਾਵਾਂਗੇ। ਆ ਸਰਪ੍ਰਾਈਜ਼ ਹੈ ਇਹਦਾ, ਜਲਦੀ ਤੁਹਾਨੂੰ ਦੱਸਾਂਗੇ ਇਹਦਾ ਕੀ ਸੀਨ ਪਾਰਟ ਆ। ਇਹ ਮਾਲ ਉਹ ਜਿਹੜਾ ਖਰੀਦਣਾ ਬਾਰਕ ਨੇ, मैं नहीं मानता। ਉਹ ਆ ਮਾਲ ਉਹ ਕੰਮ ਕੀ ਪਸੰਦ ਆਇਆ ਪਰ ਹਲੇ ਤੇ ਫਾਈਲ ਹੀ ਲਈ ਹੈ, ਹੁਣ ਘਰ ਜਾ ਕੇ ਦੇਖਾਂਗੇ। ਹੁਣ ਐਕਸਪ੍ਰੈਸਵੇ ਵਾਲਾ ਜ਼ਮੀਨ ਦਾ ਕੋਈ ਪੈਂਦਾ ਹੈ ਤੇ ਇਹਦਾ ਫਿਰ ਕਰਦੇ ਹਾਂ। ਉਹਦਾ ਮੈਂ 1600 ਕਰੋੜ ਲੱਗਾ ਤੈਨੂੰ ਹੈ। ਸਾਰੀਆਂ ਗੱਲਾਂ ਤੇ ਨਾ ਦੱਸ ਯਾਰ। ਸੌਰੀ जोर जोर से बोल के लोगों को स्कीमें बता दे। ਰਹਿ ਗਈ ਕਿਉਂ? ਗੱਲ ਤੇ ਤੂੰ ਮੋਬਾਈਲ ਔਨ ਕਰਦਾ, ਗੱਲ ਤੇ ਮੋਬਾਈਲ ਔਨ ਕਰਦਾ। ਕਿ ਬੰਦੇ ਦੀ ਪਰਸਨਲ ਲਾਈਫ ਹੁੰਦੀ ਹੈ, ਕੋਈ 100 ਮਾਮਲਾ ਤੂੰ ਨਹੀਂ ਦੱਸਣਾ ਕਿ ਲੋਕਾਂ ਨੂੰ ਅਸੀਂ ਸ਼ਹਿਰੋਂ ਬਾਹਰ ਨਿਕਲੇ ਹਾਂ। ਦੁਸ਼ਮਣੀ ਦਾ ਖਤਰਾ ਵਾ ਮਤਲਬ ਹੋਰ ਵੀ 100 ਮਾਮਲਾ ਨੇ ਯਾਰ। ਕਿੱਦਾਂ ਜੈਸੇ ਕਿ ਤੈਨੂੰ ਬਿਹਤਰ ਪਤਾ ਵਾ, ਹੁਣ ਤੋਂ ਬਾਹਰਲਾ ਬੰਦਾ ਤੇ ਹੈ ਨਹੀਂ, ਪਰ ਮੇਰੀ ਨਾ ਬਣਾ ਵੀਡੀਓ ਕਿਸੇ ਹੋਰ ਦੀ ਬਣਾ। ਓਕੇ ਕਾਸਟੀ ਦੀ ਬਣਾ ਤੇਰੀ ਵੀਡੀਓ ਤੋੜ ਇੱਧਰ ਹੀ ਚੜਨਾ। ਹਾਂ ਘਾਟ ਤੇਰੀ ਤਾਂ ਕੋਈ ਦੁਸ਼ਮਣੀ ਤੇਰੇ ਨਾਲ ਹੋ ਜਾਣੀ ਆ ਸ਼ੁਰੂ ਗੱਲ ਕਰ। ਕਿ ਮੇਰੇ ਨਾਲ ਸ਼ੁਰੂ ਹੋ ਜਾਣੀ। ਜਿਹੜਾ ਕਲਿੱਪ ਇੱਕ ਮੇਰੇ ਕੋਲ ਆ ਉਹ ਲਾਵਾਂ ਤੇ ਉਹ ਨਹੀਂ ਲਾਉਣੀ। तू समझा? हाँ। नहीं तू समझा नहीं। ਉਹ ਲਾਇਆ ਨਾ ਤੂੰ, ਹਾਂ ਤੇ ਮੈਂ ਦੇਖੀ ਹਰ ਵੀਡੀਓ ਤੇ ਤੇਰੇ ਡਿਸਲਾਈਕ ਆਉਂਦੀ। क्या क्या बोला तूने? नहीं पहले क्या बोला? चल चलो जाके इलाज। ਮੈਂ ਇੰਨੀਆਂ ਜੀਮੇਲ ਆਈਡੀਆਂ ਬਣਾਉਣੀਆਂ ਨਾ, ਹਾਂ ਸ਼ਾਹ ਸਾਹਿਬ ਕੋਈ ਆਏ ਹਾਂ, ਇਹਨਾਂ ਕੋ ਸਾਰਾ ਸਰਪ੍ਰਾਈਜ਼ ਪਿਆ ਸੀ। ਸਰਪ੍ਰਾਈਜ਼ ਦਿਖਾਤਾ ਵਾ। ਹਾਂ ਸਰਪ੍ਰਾਈਜ਼ ਉਹ WhatsApp ਬਲੌਗ ਵੀ ਵੇਖ ਲੈ, ਤੇਰਾ ਪਾਸਪੋਰਟ ਨਹੀਂ ਮੰਗਵਾਇਆ। ਅੱਬਾ ਹੀ ਨੇ ਵੇਖ ਕੇ ਰਿਜੈਕਟ ਕਰ ਦਿੱਤਾ ਵਾ। ਉਹਨਾਂ ਕਿਹਾ ਨਹੀਂ। ਬਾਕੀ ਜਦੋਂ ਹੁਣ ਖਾਣਾ ਖਾ ਰਹੇ ਆ, ਖਾਣਾ ਵਾ। अरे कहना क्या चाहते हो? ਖਾਣਾ ਹੀ ਆ, ਤੁਹਾਨੂੰ ਖਾਣਾ ਆਪਣਾ ਵਹਾਵਾਂਗੇ ਥੋੜਾ ਹੀ ਨਾ। समझ रहे हो? समझ रहे हो? ਇਹ ਕਰਾਂਗੇ ਫਿਰ ਕੀ ਹੋਏਗਾ? ਪੈਸੇ ਆਣਗੇ ਸਾਨੂੰ।
मस्त प्लान है। ਪੈਸੇ ਤਾਂ ਅੱਗੇ ਬੜੇ ਨੇ। ਮਸ਼ਹੂਰ ਹੋਣਾ ਚਾਹੁੰਦੇ ਅਸੀਂ। अच्छा ਉਹੀ ਖਾਣਾ ਆ ਗਿਆ, ਬਾਰਕ ਜੁੜ ਗਿਆ ਖਾਣ ਨੂੰ। इतनी खुशी मुझे आज तक ਜੀ ਆ ਵੇਲੋ ਹੀ ਜਗ੍ਹਾ ਵਾ, 4-5 ਘੰਟਿਆਂ ਬਾਅਦ ਬਾਹਰ ਆਏ ਆ। ਸਰਪ੍ਰਾਈਜ਼ ਆਪਣਾ ਹੀ ਲੈ ਲਿਆ ਵਾ। ਅੱਲਾ ਖੈਰ ਕਰੇ, ਹੁਣ ਤੁਹਾਨੂੰ ਮਿਲਦੇ ਆ ਝੁਮਰੇ ਜਾ ਕੇ। ਅੱਲਾ ਸਾਨੂੰ ਖੈਰੀ ਪਹੁੰਚਾਏ। ਹੈ ਆਹੋ, ਉਹ ਫਿਰ ਗਾਇਬ ਹੋ ਗਿਆ ਸਾਡਾ ਪੰਜਵਾਂ ਮੁੰਡਾ। ਉਹ ਤੇ ਪਤਾ ਨਹੀਂ ਕਿੱਥੇ ਚੱਲ ਜਾਂਦਾ ਅੱਜ। ਮੈਂ ਕਿੱਥੇ ਗਿਆ ਵਾ। 2000 years later. ਜਦੋਂ ਇੰਤਜ਼ਾਰ ਕਰ ਰਹੇ ਆ ਫਿਰ ਉਹ ਆ ਗਿਆ ਜੀ। ਉਹ ਵੇਖੋ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦਾ ਵਾ। ਕੀ ਚਾਹੁੰਦਾ ਕੀ ਸਾਡੇ ਕੋਲੋਂ। ये बड़ी अच्छी बात कही आप। ਕੀ ਪਤਾ ਨਹੀਂ ਕੀ ਕਰੂਗਾ। ਇਹਨੂੰ ਪੁੱਛ ਲੋ ਚਾਹੁੰਦਾ ਕੀ ਹੈ। ਯਾ ਕਿੱਥੇ ਤੁਰ ਜੰਨਾ ਵਾ, ਕਿਸੇ ਚੱਲ ਜੰਨਾ ਵਾ। ਕੰਮ ਗਿਆ ਹੀ ਤੇ ਗੱਲ ਸੁਣੋ ਮੇਰੀ, ਜਿਸ ਰਸਤੇ ਤੋਂ ਆਏ ਆ ਉਸ ਰਸਤੇ 'ਚ ਵਾਪਸ ਨਹੀਂ ਜਾਣਾ ਹੈ। ਨਹੀਂ ਹੁਣ ਲੈ ਲਾ ਰਸਤੇ ਖਰਾਬ ਹੋ ਗਿਆ ਤੇ ਰਸਤੇ 'ਚ ਗੱਡੀ ਵੀ ਚੇਂਜ ਕਰੋ। ਠੀਕ ਉਧਰ ਮੈਂ ਉਧਰ ਮੈਂ ਅੱਜ ਬਹਿ ਯਾਰ, ਮੇਰਾ ਸੂਟ ਕਰਾ। 2000 years later. ਯਾਰ ਬਹਿ ਯਾਰ, ਤੇਰੀ ਮਿਹਰਬਾਨੀ ਬਹਿ ਯਾਰ। ਇੱਧਰ ਅੜ ਗਿਆ ਵਾ ਜ਼ਿੱਦ ਆ। ਪੈਸੇ ਦਿਆਂਗਾ ਬਹਿ ਯਾਰ। ਓਏ ਮੇਰੀਆਂ 5 ਸੀਟਾਂ ਹੀ ਵਾਪਸ ਕਰ ਥੋੜੀ ਦੇਰ। ਓਏ ਉਹ ਭਾਈ ਨੇ ਵਲੋਗ ਵੇਖਣਾ ਵਾ। ਕਿੱਥੇ ਜਾਵਾਂ ਯਾਰ, ਘੰਟੇ ਦਾ ਸਫ਼ਰ। बस हवा निकल गई। ਤੇਰਾ ਮਕਾਲੀ ਕਰ ਤੇ ਡਰਮ ਕਿਨੇ ਦੇ ਕੰਮ ਸੋਹਣੀਏ ਤੂੰ ਅੱਜ 15 ਸਾਲਾਂ ਤੋਂ ਸੋਹਣੀ ਨੀ ਕਿਵੇਂ ਸਾਲੇਗੀ ਤੂੰ ਦਿਲ ਉੱਤੇ ਸੋਹਣੀਏ ਤੂੰ ਅੱਜ 15 ਸਾਲਾਂ ਤੋਂ ਸਾਡੀ ਸੋਹਣੀ ਥੱਕ ਗਿਆ अपने लापरवाही का नतीजा। ਇਹਦੇ ਬੇਦੀ ਭਰਾ ਦਾ ਯਾਰ, ਇਹਨੂੰ ਬੰਦ ਕਰ ਯਾਰ। ਗਲਤ ਨਾ ਕਰਤਾ ਹੀ ਗਲਤ ਨਾ। ਗੱਡੀ ਚਲਾਉਣ ਦਾ ਇੰਨਾ ਸ਼ੌਕ ਆ, ਇੰਨਾ ਸ਼ੌਕ ਆ। ਇਹਦੇ ਤਾਈ ਦੀ ਗੱਡੀ ਕੱਲ ਬਾਹਰ ਖਲੋਤੀ, ਇਹਨਾਂ ਦਾ ਬੂਹਾ ਖੜਕਾਇਆ। ਬੂਹਾ ਖੜਕਾ ਕੇ ਤਾਈ ਬਾਹਰ ਆਈ। ਤਾਈ ਨੂੰ ਕਹਿੰਦਾ ਤਾਈ ਨੂੰ ਬੁਲਾਓ। ਤਾਇਆ ਆਇਆ, ਤਾਈ ਨੂੰ ਕਹਿੰਦਾ ਗੱਡੀ ਅੰਦਰ ਕਰ ਦੇ। ਉਹਨਾਂ ਪਰ ਅੱਗੇ ਤੋਂ ਗਿਆ ਸਾਫ ਕਰਕੇ ਅੰਦਰ ਪੁੱਛ ਲਾ। ਨਹੀਂ ਆਇਆ ਜੀ ਕਿਹੜੀ ਗੱਲ। ਲੋ ਜੀ, ਪਿਓ ਆਪਣੇ ਦੀ ਕਸਮ ਖਾ ਜੀ, ਇੰਜ ਹੋਈ ਆ। ਨਹੀਂ ਕਿ ਤੂੰ ਘਰ ਅਸੀਂ ਤੈਨੂੰ ਬੁਲਾਇਆ ਵਾ। ਹੁਣ ਮੈਂ ਕੈਮਰਾ ਬੰਦ ਕਰ, ਤੈਨੂੰ ਗੱਲ ਕਰੂੰਗੀ। ਨਹੀਂ ਇੰਜ ਹੋਇਆ ਕਿ ਨਹੀਂ ਹੋਇਆ। ਕੈਮਰੇ 'ਚ ਸੁਣਾ, ਕਿਉਂਕਿ ਜਿਹੜੇ ਸਾਡੇ ਸਬਸਕ੍ਰਾਈਬਰ ਨੇ ਉਹ ਸਾਡੀ ਫੈਮਿਲੀ ਨਹੀਂ ਹੋਇਆ। ਉਹਨਾਂ ਨੂੰ ਵੀ ਪਤਾ ਚੱਲੇ ਕੈਮਰਾ ਬੰਦ ਕਰਨ ਵਾਲੀ ਕਿਹੜੀ ਗੱਲ ਹੋਈ ਬਾਬਾ ਜੀ। ਸਬਸਕ੍ਰਾਈਬਰ ਨੇ ਸਾਡੇ ਤੇ ਨਾ, ਤੁਸੀਂ ਕੀ ਗੱਲ ਕਹਾਣੀ ਨਹੀਂ। ਓ ਯਾਰ ਇੰਨੇ ਕਿ ਝੂਠ ਮਾਰਦਾ ਹੀ ਆ। ਅਸੀਂ ਜੈਨੂਇਨ ਲੋਕ ਆ ਉਸਤਾਦ ਜੀ, ਉਹ ਪਿਓਰ ਲੋਕ ਆ। ਖਾਲਸ ਲੋਕ ਆ, ਖਾਲਸ। ਪਿਆਰ ਪਿਓਰ ਨਹੀਂ ਚਾਹੀਦਾ ਐਸਾ। ਸਫ਼ਰ ਚੇਂਜ ਕਰ ਲਿਆ ਜੀ। ਨਾ ਇਹਨੂੰ ਪੂਰੀ ਗੱਲ ਪਤਾ। ਸਫ਼ਰ ਹੀ ਚੇਂਜ ਐਵੇਂ ਗੈਸ ਮਾਰੀ ਜਾਂਦਾ ਜੀ। ਨਹੀਂ, ਜਦੋਂ ਤੂੰ ਕਹਿੰਦਾ ਸੀ ਤੈਨੂੰ ਘਰੋਂ ਬੁਲਾਇਆ ਵਾ ਅੱਛਾ, ਤੇ ਤੂੰ ਆਇਆ ਵਾ ਕਿ ਕਹਿੰਦੀ ਵਾਕ ਕਰਨ ਚੱਲੀਏ। ਤੈਨੂੰ ਪਤਾ ਮੈਂ ਗੱਡੀ ਕਿਉਂ ਅੰਦਰ ਕੀਤੀ? ਚਲੋ ਇਹ ਪਤਾ ਤੇ ਤੈਨੂੰ ਸ਼ੌਕ ਸੀ ਸੀਟ ਚਲਾਉਣ ਦਾ, ਗੇਅਰ ਲਾਉਣ ਦਾ। ਵੀ ਗੈਸ ਮਾਰ ਕੇ ਗੱਡੀ ਮੈਨੂੰ ਦੱਸੇ। ਹਾਂ ਦੱਸੇ ਕਿ ਕਿਉਂ ਕੀਤੀ? ਗਲੀ ਘਰ ਦੀਆਂ ਗੱਲਾਂ ਦਵੇ ਨਹੀਂ। ਪੂਰੀ ਗੱਲ ਦੱਸੇ। ਦੱਸ ਵੀ ਚੀਮਾ ਇੰਜ ਨਹੀਂ ਸੀ ਆ। ਕੀ ਆਦਮੀਆਂ ਤੂੰ ਬੱਚਿਆਂ ਵਾਲੀਆਂ ਹਰਕਤਾਂ ਕਰਦਾ ਜਾ। ਹੁਸੈਨ ਬੱਚਿਆਂ ਵਾਲਾ ਚਲੋ ਜੀ ਅਸੀਂ ਨਾ ਮਕਾਲੀ ਰਵਾਦਾ ਨਾ ਕਰ ਦੇਗਾ। 2000 years later. अस्सलामुअलैकुम जी, यही पहुंच गए। कितने पहुंच गए? बस कर यार, तू पागल नहीं। इन्नी आदत है कैमरे की। घर आ गए, कितने पहुंच गए ਅਸੀਂ ਕੀ ਗੱਲ ਆ? ਕਿੱਥੇ ਪੈਰਿਸ ਪਹੁੰਚ ਗਏ? ਘਰ ਆ ਗਏ, ਅਸੀਂ ਚੁਮਲੇ ਆ ਗਏ ਆ। ਬੜੀ ਜਗ੍ਹਾ ਤੇ ਆ ਗਏ ਆ ਯਾਰ। ਕੀ ਬੰਦਾ ਵਾ, ਕੈਮਰਾ ਮੇਰੇ ਵੱਲ ਕਰਕੇ ਕਹਿੰਦਾ ਸੀ ਕਿੱਥੇ ਪਹੁੰਚ ਗਏ। ਮੈਨੂੰ ਟੋਨੇ ਨਹੀਂ ਹੈ।
मस्त जोक मारा रे या हंस रे हलकट हंस ਪਾਗਲ ਇਨਸਾਨ ਪਹੁੰਚ ਗਏ ਤੇ ਅਸੀਂ ਕਿੱਥੇ ਪਹੁੰਚ ਗਏ ਹੁਣ ਨਹੀਂ ਕਿਸੇ ਚੱਲਣ ਡੇਰੇ ਚਲੋ ਜੀ ਇਸ ਵਲੋਗ ਦਾ ਹੀ ਐਂਡ ਕਰਨ ਲੱਗੇ ਆ ਜਾਣਾ ਹੀ ਨਹੀਂ ਹੈ ਲਾਈਕ ਕਰੋ ਸਬਸਕ੍ਰਾਈਬ ਕਰੋ ਆਪਣੀ ਆਵਾਜ਼ ਕਹਿ ਜਰਾ ਫੇਸਬੁੱਕ ਦਾ ਪੇਜ ਵੀ ਕਰੋ ਲਾਈਕ ਕਰੋ ਸਬਸਕ੍ਰਾਈਬ ਕਰੋ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਪਿਆਰ ਨੂੰ ਬਈ ਸ਼ੋਅ ਕਰੋ ਤੁਹਾਡੇ ਪਿਆਰ ਨਾਲ ਹੀ ਆ ਫਿਰ ਕੀ ਇਹਨੇ ਝੁਮਰੇ ਵਾਲੇ ਸਾਨੂੰ ਸਪੋਰਟ ਕਰਨਾ ਸਿਰਫ ਝੁਮਰੇ ਵਾਲੇ ਹੀ ਤੇ ਕਿੱਥੇ ਕਿੱਥੇ ਪਹੁੰਚ ਜਾਈਏ ਕਿਉਂਕਿ ਪੇਜ ਦਾ ਨਾਮ ਵੀ ਝੁਮਰੀਜ਼ ਲਾਈਵ ਤੁਸੀਂ ਵੀ ਸਾਡੇ ਆਪਣੇ ਅਸੀਂ ਵੀ ਤੁਹਾਡੇ ਆਪਣੇ ਤੁਸੀਂ ਵੀ ਕਰੋ ਜੀ ਕਹੋ ਇਹਨਾਂ ਨੂੰ ਕਰਤਾ ਚਲੋ ਜੀ ਇਹਨਾਂ ਨੇ ਕਹਿੰਦਾ ਕਰਦਾ ਓਕੇ ਬਾਏ